सोशल मीडिया के उपर एक बड़ी ही ज़्यादा वीडियो वायरल होती है जिदे अरदास करते हुए ग्रंथी सिंह जो कि अरदास करते करते डिग पेंदे ने ते सोशल मीडिया से एक बड़ी अग की तरह बहुत ज़्यादा वीडियो वायरल होती है कि ग्रंथी सिंह की अरदास करद्या हो जो कि डैथ हो गई है एकोदम मेरा शुगर बढ़ गया नाल ब्लड बढ़ गया धड़कन दिल की रुख भी घट गई तो उसके कारण मैं चक्कर आ गया पिछे डिग गया। ग्रंथी सिंह दे की रोल होंगे ने गुरु घर दे विच की जिम्मेवारियां होंदियां ने ग्रंथी सिंह दियां किस तरह ग्रंथी सिंह एक पिंड दे विच रह के पिंड दे लई पिंड दे बच्चियां लई पिंड दी भलाई लई की कार्य कर अकाल तख्त साहब की रहत मर्यादा गुरु घर के बहाल करा जी बहुत प्रबंधकों को यह पता नहीं होता कि साढ़े साडी जी अकाल तख्त साहब की रहत मर्यादा वो की है। बिल्कुल जिते गुरु ग्रंथ साहब का प्रकाश हों उस थान पर जी अकाल तख्त साहब की रहत मर्यादा वाली कापी होवे जां ना होवे जंत्री जरूर होंगी है जी। मतलब कई थावां ते इदां दा भी देखण नूं मिलदा कि ग्रंथी सिंह 15 दिन रहा ग्रंथी सिंह महीना रहा 2 महीने 3 महीने तो बाद 6 महीने तो बाद पिंड च टिकदा ही नहीं। जिहड़े गुरु घर दे विच ग्रंथी सिंह ड्यूटियां निभा रहे आ उहनां नूं पुछगे वी तुहाडा बच्चा संचा कर रहा ना जी असीं तां बाहर भेजांगे कोशिश करांगे बाहर भेजांगे असीं ग्रंथी नहीं बनाउणा। जिहड़े मुराद शाह दे नाल इहने तुलना कीती गुरदास मान जी ते तुलना नहीं की एक गुरु अमरदास महाराज सच्चे पातशाह सेवा के पुंज सन तो उन्होंने करदार से उंगल की है जे इन्हों की एक घाट है ज्ञानी हरप्रीत सिंह जी की जे एक तरफा ये फैसला करते हैं ना जी तो ही इनू इन्हों खड़ के उ अकाल तख्त साहब के सामने कहा जाता मैं तो तुम अकाल तख्त साहब का जज्बा नहीं मानता। वाहिगुरु जी का खालसा वाहिगुरु जी की फतेह। तुसी देख रहे हो गुरमत विवेक चैनल मैं हाँ प्रगट सिंह मुदकी। अज सारे स्रोतियां दे नाल असी फिर तो हाजिर होए हाँ एक अहम इंटरव्यू अहम विषय ते गलबात करांगे ते मेरे नाल बहुत ही सत्कारयोग ने ग्रंथी सिंह भाई जसविंदर सिंह जी भागथला। आओ सब तो पहला भाई साहब जी का स्वागत करते हैं जी। वाहिगुरु जी का खालसा वाहिगुरु जी की फतेह। ये भाई साहब जिन्हां दे नाल आपां फतेह की सांझ पाई है तुसीं देखिया होगा कुछ दिन पहला सोशल मीडिया के उपर एक बड़ी ही ज़्यादा वीडियो वायरल होंदी है जिहदे विच अरदास करते हुए ग्रंथी सिंह जो कि अरदास करते करते डिग पेंदे ने ते सोशल मीडिया ते एक बड़ी अग की तरह बहुत ज़्यादा वीडियो वायरल होंदी है कि ग्रंथी सिंह की अरदास करद्या हो जो कि डैथ हो गई है। ये भाई साहब ने जिन्हां दी वीडियो वायरल हुई है ते इन्हां दे नाल अज असी तां अहम तौर पर मान लो सांझ पाउण जा रहे हैं। एक तो इस चीज़ की सच्चाई सामने आऊगी दूसरी गल ये भाई साहब जी जो कि जथेबंदियों के विचरते हुए ग्रंथी सिंह होने के नाल नाल जो कि विचरते हुए दुनिया के समाज के जथेबंदियों के विचरते हुए सिख कौम लई अहम कार्ज भी करते हैं अपना अहम रोल भी अदा करते हैं तो भाई साहब जी नाल आपां विचारां दी सांझ पावांगे। तो सब तो पहला जिहड़ा मेरा सवाल यह है कि भाई साहब जी जिहड़ी तुहाडी वीडियो वायरल हुई है ना उस वीडियो बारे साढ़े स्रोतियां नूं एक क्लीयर अपनी जो तुहाडा स्पष्टीकरण है वह सारे स्रोतियां नूं दिता जाए। सब तो पहला वीर जी वाहिगुरु जी का खालसा वाहिगुरु जी की फतेह। वीर जी पिछले महीने की 26 जुलाई की गल है ये जी ते मैं अरदास कर रहा सी सुबह दे नितनेम की अरदास सी तकरीबन 5:30 का टाइम सी जी उहदे विच इकोदम मेरा शुगर बढ़ गया नाल ब्लड बढ़ गया धड़कन दिल की रुख गई घट गई तो उहदे कारण मैनूं चक्कर आ गया तो पिछे डिग पिया। कुछ क चैनल वाले ने मैं ना नहीं लैंदा किसी चैनल वाले का कुछ क चैनल वाले ने यह गल चक ली बई असी तो ये तो जिहड़े ग्रंथी सिंह की मौत हो गई कुछ
मेरे वीर सत्कारयोग जिहड़े हन उन्हां ने यह स्पष्टीकरण भी दिता नहीं साढ़े पिंड दे ग्रंथी ने इन्हां दी मौत नहीं हुई ये बिल्कुल ठीक ने पिछले काफ़ी चिर दी गल है तो कुछ कच इन वाले ने मेरे नाल राबता भी कायम किया उन्होंने भी स्पष्टीकरण पाया जिमें वीर हरप्रीत सिंह मखू उन्होंने मेरे नाल आप दी आप फोन करके राबता कायम करके तो उन्होंने यदा स्पष्टीकरण दिता अपने चैनल पर सो इस करके भी मैं मतलब भी बिल्कुल हूँ ठीक हाँ जवान कोई यहोजी गल नहीं तो परमेश्वर की कृपा गुरु ग्रंथ साहिब महाराज की कृपा उन्हों की सेवा करके तो महाराज ने स्वास बख्शते तो बस वह शुकराना जी वाहगुरु का जिन्होंने जो कि जिन्होंने अकाल पुरख वाहेगुरू जी का भाई साहब शुकराना भी करते हैं ये दस दईए कि अज भी पिंड भागथला जिला फरीदकोट के मौजूद ने गुरद्वारा साहब के ग्रंथी सिंह की बतौर ड्यूटी करते हैं बड़े ही पिंड का भी सहयोग है इन्हां दा भी पिंड नूं बहुत ज़्यादा सहयोग है जो कि सारे नगर नूं एक चंगी देन बच्चों चंगी देन वाले पासे लगते हैं ये तुहानूं शुरू दे विच तां ये गल सांझी कीती है कि बड़िया नूं हजे तक ये क्लीयर नहीं है कि जिहड़े ग्रंथी सिंह की वीडियो वायरल हुंदी है वह ग्रंथी सिंह जी अज भी जिउंदे ने कुछ प्रॉब्लम करके शूगर वधन करके चक्कर आन करके जो कि धरती ते डिग पए सन पर कई बार की हुंदा कि सोशल मीडिया से खबर भी ज़्यादा फैलाईया जांदियां ने तो भाई साहब के नाल जिथे आपां ये गल की सांझ पाई है तो उत्थे आपां कुछ क कौम के अहम मुद्दों पर भी गलबात करांगे कुछ क पक्खां ते ग्रंथी सिंह की जिहड़ी है ड्यूटी करते हैं ग्रंथी सिंह के की रोल हुंदे ने गुरु घर दे विच की जिम्मेवारियां हुंदियां ने ग्रंथी सिंह दियां किस तरह ग्रंथी सिंह एक पिंड दे विच रह के पिंड दे लई पिंड दे बच्चियां लई पिंड दी भलाई लई की कार्ज करदे ने इस संबंध दे विच भाई साहब तुसीं साडे स्रोतियां नूं दसो कि ग्रंथी सिंह दा की रोल है की ग्रंथी सिंह दियां जिम्मेवारियां ने एक नगर दे विच एक पिंड दे विच गुरु घर दे विच जिहड़ी जिम्मेवारियां बारे तुसीं पुछिया बहुत वधिया सवाल कीता तुसीं जिहड़ी जिम्मेवारी वीर जी पहला तां यह जिम्मेवारी बनती ग्रंथी सिंह की जिहड़ी सिरमौर अकाल तख्त साहब की रहत मर्यादा गुरु घर के बहाल करा दे जी बहुत प्रबंधकों नूं यह पता नहीं हुंदा भी साडी साडी जिहड़ी अकाल तख्त साहब की रहत मर्यादा ओह की है बिल्कुल दूसरा यह गल भी बहुत ग्रंथी वेखे आ मैं सारे ग्रंथी नहीं कहिंदा मैं बहुत ग्रंथी वेखे आ भी उन्हां दे जिथे गुरु ग्रंथ साहब का प्रकाश हुंदा उस थां ते जिहड़ी अकाल तख्त साहब की रहत मर्यादा वाली कापी होवे जां ना होवे जंत्री जरूर हुंदी है जी मैं उन्हां वीरां नूं भी यह बेनती करदा भी जिहड़ी अकाल तख्त साहब की रहत मर्यादा वह अपनी एक सिरमौर मर्यादा है तो उन्हूं गुरु घर दे विच पहलां तां यह बहाल करवाया जाए लागू की जाए जिहड़ियां जिम्मेवारियां बारे तुसीं वीर जी पुछदे हो जी जिहड़ी जिम्मेवारी है एक तो नितनेम है ना हाँ जी दूसरी ये गल भी सारे पिंड नूं एक सांझी वालता का आदेश देना भी सांझी वालता भी सारे एक रहो है ना हाँ जी एक वीर जी जिहड़ी गुरबाणी की संथ्या बच्चों नूं करवाउणी गुरबाणी जिहड़ी संथ्या करवाउणी है तो वह भी बहुत अति लाजमी जरूरी है मैं सारे वीरां नूं भी बेनती करना ग्रंथी सिंह वीरां नूं जिहड़े कि गुरु घरां दे विच ड्यूटियां कर रहे आ उन्हां प्रति ये जिम्मेवारियां जरूर बनदियां बिल्कुल हाँ ਤੁਹਾਡੇ ਨਗਰ ਦੇ ਵਿੱਚ ਪਿੰਡ ਭਾਗਥਲਾ ਦੇ ਵਿੱਚ ਜਿਹੜੀ ਤੁਸੀਂ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਹੋ ਉਸ ਨਗਰ ਦੇ ਵਿੱਚ ਸਾਡੇ ਸਰੋਤਿਆਂ ਨੂੰ ਦੱਸ ਦਿਓ ਕਿ ਤੁਸੀਂ ਕਿਹੜੀ ਕਿਹੜੀ ਜ਼ਿੰਮੇਵਾਰੀ ਜਾਂ ਤੁਸੀਂ ਬੱਚਿਆਂ ਲਈ ਜਾਂ ਪਿੰਡ ਲਈ ਕੀ ਜ਼ਿੰਮੇਵਾਰੀਆਂ ਨੇ ਕੀ ਕਰ ਰਹੇ ਹੋ ਫਿਰ ਜੀ ਮੈਨੂੰ ਇੱਥੇ ਤਕਰੀਬਨ 15 ਸਾਲ ਹੋ ਗਏ ਇੱਥੇ ਠੀਕ ਹੈ ਭਾਗਥਲਾ ਕਲਾਂ ਦੇ ਵਿੱਚ ਮੈਂ ਡਿਊਟੀ ਕਰ ਰਿਹਾ ਜੀ ਅਤੇ ਜਿਵੇਂ ਆਮ ਬਹੁਤ ਆਮ ਤੌਰ 'ਤੇ ਗ੍ਰੰਥੀ ਰੌਲਾ ਪਾਉਂਦੇ ਆ ਜੀ ਪ੍ਰਬੰਧਕ ਮਾੜੇ ਹੁੰਦੇ ਆ ਐਂ ਹੁੰਦੇ ਆ ਮੈਨੂੰ ਅਜੇ ਤੱਕ 3 ਸਾਡੀਆਂ ਕਮੇਟੀਆਂ ਬਦਲ ਗਈਆਂ ਮੈਨੂੰ ਅਜੇ ਤੱਕ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ ਕੁਛ ਜਿਹੜੀਆਂ ਆਪ ਵੀ ਆਪ ਨੂੰ ਵੀ ਗ੍ਰੰਥੀ ਨੂੰ ਜਿਹੜੀਆਂ ਗ੍ਰੰਥੀ ਸਿੰਘ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਉਹਨੂੰ ਆਪ ਨੂੰ ਵੀ ਚੱਕਣੀਆਂ ਪੈਂਦੀਆਂ ਹਨ ਅਤੇ ਮੈਂ ਤਕਰੀਬਨ ਇੱਥੇ 15 ਸਾਲ ਮੈਨੂੰ ਹੋ ਗਏ ਇੱਥੇ ਆਏ ਨੂੰ ਅਤੇ ਮੈਂ ਬੱਚਿਆਂ ਨੂੰ ਬਹੁਤ ਬੱਚਿਆਂ ਨੂੰ ਸੰਥਿਆ ਵੀ ਕਰਵਾਈ ਹੈ ਅਤੇ ਤਕਰੀਬਨ ਸਾਡੇ ਨਗਰ ਦੇ ਵਿੱਚ 6-7 ਵਿਆਹ ਜਿਹੜੇ ਉਹ ਗੁਰਮਤ ਦੇ ਅਨੁਸਾਰ ਹੋ ਚੁੱਕੇ ਆ ਜੀ ਗੁਰਮਤ ਦੇ ਅਨੁਸਾਰ ਕਿਉਂਕਿ ਜਿਹੜੇ ਵਿਆਹ ਹੁੰਦੇ ਨਹੀਂ ਤਾਂ ਬਹੁਤਿਆਂ ਦੇ ਵਿੱਚ ਤਾਂ ਢੋਲ ਹੀ ਵੱਜਦੇ ਆ ਹੈ ਨਾ ਜੀ ਜਾਂ ਸ਼ਰਾਬ ਪੀ ਜਾਂ ਡੀਜੇ ਹੈ ਨਾ ਜੀ
ਤੇ ਪਰ ਮੈਨੂੰ ਐਂ ਲੱਗਦਾ ਵੀ ਮੈਨੂੰ ਇਹ ਮਹਿਸੂਸ ਹੁੰਦਾ ਵੀ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਵੀ ਮੈਥੋਂ ਐਡੀ ਵੱਡੀ ਸੇਵਾ ਲਈ ਵੀ ਚਲੋ ਆਦੇਸ਼ ਦੇ ਨਾਲ ਜਿਵੇਂ ਕੋਈ ਚੰਗਾ ਪ੍ਰਚਾਰਕ ਬੁਲਾਉਣਾ ਚੰਗੇ ਪ੍ਰਚਾਰਕਾਂ ਦੇ ਨਾਲ ਸੰਬੰਧ ਰੱਖਣਾ ਤੇ ਮੈਂ ਤਾਂ ਇਹ ਕਹਿੰਦਾ ਵੀ ਮੈਨੂੰ ਪ੍ਰਚਾਰਕਾਂ ਦੀ ਬਹੁਤ ਜਿਹੜੇ ਚੰਗੇ ਪ੍ਰਚਾਰਕ ਆ ਉਹਨਾਂ ਦੀ ਦੇਣ ਆ ਇਹ ਮੈਂ ਵੀ ਆਪ ਵੀ ਗੁਰਮਤਿ ਦੇ ਅਨੁਸਾਰ ਜੀਵਨ ਜਿਉਣ ਦੀ ਕੋਸ਼ਿਸ਼ ਕਰ ਰਿਹਾ ਜਿਹੜੇ ਪ੍ਰਚਾਰਕਾਂ ਦਾ ਵੀ ਮੈਨੂੰ ਬਹੁਤ ਸਹਿਯੋਗ ਮਿਲ ਰਿਹਾ। ਬਿਲਕੁਲ ਹਾਂਜੀ, ਕਿ ਤੁਸੀਂ ਪਿੰਡ ਦੇ ਵਿੱਚ ਨਗਰ ਦੇ ਵਿੱਚ ਬੱਚਿਆਂ ਨੂੰ ਸੰਥਿਆ ਵੀ ਕਰਾ ਰਹੇ ਹੋ, ਪਿੰਡ ਦੇ ਵਿੱਚ ਜਿੰਨਾ ਵੀ ਉਪਰਾਲਾ ਹੋ ਸਕੇ ਗੁਰਮਤਿ ਦੇ ਪ੍ਰਚਾਰ ਦਾ ਉਹ ਵੀ ਕਰਦੇ ਹੋ ਤਾਂ ਜੋ ਪਿੰਡ ਵਾਲੇ ਗੁਰੂ ਦੇ ਦੱਸੇ ਅਨੁਸਾਰ ਚੱਲ ਸਕੇ। ਅਗਲਾ ਸਵਾਲ ਭਾਈ ਸਾਹਿਬ ਮੈਂ ਇੱਕ ਵੀ ਕਰੂੰਗਾ, ਜਿੱਥੇ ਆਪਾਂ ਗ੍ਰੰਥੀ ਸਿੰਘ ਦੀ ਜ਼ਿੰਮੇਵਾਰੀ ਦੀ ਗੱਲ ਕੀਤੀ ਹੈ ਕਿ ਗ੍ਰੰਥੀ ਸਿੰਘ ਦੀਆਂ ਜ਼ਿੰਮੇਵਾਰੀਆਂ, ਤੁਸੀਂ ਦੱਸਿਆ ਕਿ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਲਾਗੂ ਹੋਣੀ ਚਾਹੀਦੀ ਹੈ, ਗ੍ਰੰਥੀ ਸਿੰਘ ਬੱਚਿਆਂ ਨੂੰ ਸੰਥਿਆ ਕਰਾਵੇ, ਪਿੰਡ ਦੇ ਏਕੇ ਦੀ ਗੱਲ ਕਰੇ, ਸਭ ਨੂੰ ਇੱਕ ਕਰਨ ਦੀ ਗੱਲ ਕਰੇ, ਕਿਸੇ ਦੇ ਵਿੱਚ ਭੇਦਭਾਵ ਨਾ ਪਾਵੇ, ਵੰਡੀਆਂ ਨਾ ਪਾਵੇ, ਇੱਕ ਕਰਕੇ ਪਿੰਡ ਨੂੰ ਇੱਕ ਕਰਕੇ ਰੱਖੇ, ਬੱਚਿਆਂ ਨੂੰ ਜੋੜੇ, ਗੁਰਮਤਿ ਦਾ ਪ੍ਰਚਾਰ ਹੋਵੇ। ਨਾਲ ਨਾਲ ਕੁਛ ਕੁ ਜ਼ਿੰਮੇਵਾਰੀਆਂ ਜਿਹੜੀਆਂ ਪ੍ਰਬੰਧਕਾਂ ਦੀਆਂ ਵੀ ਹੁੰਦੀਆਂ ਨੇ। ਮੰਨ ਲਓ ਕਈ ਥਾਵਾਂ ਤੇ ਇਦਾਂ ਦਾ ਵੀ ਦੇਖਣ ਨੂੰ ਮਿਲਦਾ ਕਿ ਗ੍ਰੰਥੀ ਸਿੰਘ 15 ਦਿਨ ਰਿਹਾ, ਗ੍ਰੰਥੀ ਸਿੰਘ ਮਹੀਨਾ ਰਿਹਾ, 2 ਮਹੀਨੇ, 3 ਮਹੀਨੇ ਤੋਂ ਵੱਧ, 6 ਮਹੀਨੇ ਤੋਂ ਵੱਧ ਪਿੰਡ 'ਚ ਟਿਕਦਾ ਹੀ ਨਹੀਂ। ਕੀ ਉੱਥੇ ਕੀ ਪ੍ਰਬੰਧਕਾਂ ਦੀਆਂ ਵੀ ਕੁਝ ਕਮੀਆਂ ਨੇ, ਉਹਨਾਂ ਬਾਰੇ ਵੀ ਤੁਸੀਂ ਸਾਡੇ ਸਰੋਤਿਆਂ ਨੂੰ ਕੁਛ ਦੱਸਣਾ ਚਾਹੋ? ਇਹ ਵੀਰ ਜੀ, ਮੈਂ ਪ੍ਰਬੰਧਕਾਂ ਨੂੰ ਵੀ ਮੈਂ ਬੇਨਤੀ ਕਰੂੰ, ਜਿਹੜੇ ਗੁਰੂ ਘਰਾਂ ਦੇ ਵਿੱਚ ਪ੍ਰਬੰਧਕ ਹੁੰਦੇ ਆ, ਹਨਾ, ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰ ਵੀ ਇੱਕ ਤਾਂ ਯੋਗਤਾ ਦੇ ਅਨੁਸਾਰ ਉਹਨੂੰ ਗ੍ਰੰਥੀ ਸਿੰਘ ਨੂੰ ਤਨਖਾਹ ਦਿੱਤੀ ਜਾਵੇ ਤੇ ਯੋਗਤਾ ਦੇ ਅਨੁਸਾਰ ਉਹਦਾ ਸਤਿਕਾਰ ਕੀਤਾ ਜਾਵੇ। ਆਮ ਤੌਰ ਤੇ ਆਪਾਂ ਕਹਿੰਦੇ ਹਾਂ ਵੀ ਜਿਹੜਾ ਗ੍ਰੰਥੀ ਸਿੰਘ ਆ, ਗ੍ਰੰਥੀ ਸਿੰਘ ਗੁਰੂ ਘਰ ਦਾ ਵਜ਼ੀਰ ਹੁੰਦਾ ਜੀ, ਜਾਂ ਆਪਾਂ ਬਾਬੇ ਬੁੱਢੇ ਸਾਹਿਬ ਦੀ ਆਪਾਂ ਪਦਵੀ ਦਿੰਦੇ ਹਾਂ, ਪਦਵੀ ਦੇ ਦਿੰਦੇ ਹਾਂ, ਤੇ ਉਹਦੇ ਵਾਸਤੇ ਸਤਿਕਾਰ ਨਹੀਂ ਉਹ ਰੱਖਿਆ ਜਾਂਦਾ, ਬਾਬੇ ਬੁੱਢੇ ਵਾਲਾ ਸਤਿਕਾਰ ਨਹੀਂ ਰੱਖਿਆ ਜਾਂਦਾ, ਇੱਕ ਵਜ਼ੀਰ ਦਾ ਸਤਿਕਾਰ ਨਹੀਂ ਰੱਖਿਆ ਜਾਂਦਾ। ਕਈ ਤਾਂ ਪ੍ਰਬੰਧਕ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਉਹ ਕਹਿੰਦੇ ਵੀ ਬਸ ਜਿਵੇਂ ਗ੍ਰੰਥੀ ਸਿੰਘ ਸਾਨੂੰ ਸਤਿ ਸ੍ਰੀ ਅਕਾਲ ਬੁਲਾਵੇ ਜੀ ਜੀ, ਹਾਲਾਂਕਿ ਗ੍ਰੰਥੀ ਸਿੰਘ ਜਿਹੜਾ ਗੁਰੂ ਘਰ ਗੁਰੂ ਦਾ ਵਜ਼ੀਰ ਹੈ, ਗੁਰੂ ਗ੍ਰੰਥ ਸਾਹਿਬ ਦਾ ਵਜ਼ੀਰ ਆ, ਹਾਲਾਂਕਿ ਪ੍ਰਬੰਧਕ ਨੂੰ ਫਤਿਹ ਬੁਲਾਉਣੀ ਚਾਹੀਦੀ ਆ। ਇੱਕ ਐਂ ਜੇ ਕਹਿ ਲਈਏ ਵੀ ਜਿਵੇਂ ਇੱਕ ਕਾਮਾ ਰੱਖਿਆ ਹੁੰਦਾ ਗ੍ਰੰਥੀ ਸਿੰਘ ਨੂੰ, ਹਨਾ, ਗ੍ਰੰਥੀ ਸਿੰਘ ਨੂੰ ਇਹ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਇੱਕ ਆਪਾਂ ਜਿੱਦਾਂ ਆਪਾਂ ਇਹ ਕਹਿ ਲਈਏ ਆਮ ਤੌਰ ਤੇ, ਹਾਂਜੀ ਅਸੀਂ ਰੱਖਿਆ, ਪ੍ਰਬੰਧਕ ਆਉਂਦੇ ਆ ਜਾਂ ਪ੍ਰਧਾਨ ਆ ਗਿਆ ਗੁਰੂ ਘਰ ਦਾ, ਇਹਦੀ ਸੇਵਾ ਵੀ ਹੋਣੀ ਚਾਹੀਦੀ ਆ, ਉਹਨੂੰ ਭੱਜ ਕੇ ਬੁਲਾਵੇ, ਉਹਦੇ ਪੈਰੀ ਹੱਥ ਲਾਵੇ, ਉਹਨੂੰ ਚਾਹ ਪਾਣੀ ਪਿਆਵੇ, ਉਹਦੀ ਸੇਵਾ ਕਰੇ। ਪਰ ਨਹੀਂ, ਗ੍ਰੰਥੀ ਸਿੰਘ ਦਾ ਕੰਮ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਾ ਸੰਭਾਲ ਕਰਨਾ ਤੇ ਪਿੰਡ ਦੇ ਵਿੱਚ ਨਗਰ 'ਚ ਪ੍ਰਚਾਰ ਕਰਨਾ, ਪਰ ਉਲਟ ਹੋ ਰਿਹਾ, ਉਲਟ ਹੋ ਗਿਆ। ਕਈ ਪ੍ਰਬੰਧਕਾਂ ਇਹ ਤੁਸੀਂ ਪ੍ਰਬੰਧਕਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਇਸ ਗੱਲ? ਹਾਂਜੀ ਹਾਂਜੀ, ਇਹ ਜਿਹੜੇ ਕੁਛ ਕੁ ਪ੍ਰਬੰਧਕ, ਕੁਛ ਕੁ ਬਹੁਤੇ ਨਹੀਂ, ਜਿਵੇਂ ਸਾਡੇ ਨਗਰ ਦੇ ਵਿੱਚ ਬਹੁਤੇ ਪ੍ਰਬੰਧਕ, ਸਾਡੇ 3 ਕਮੇਟੀਆਂ ਬਦਲ ਗਈਆਂ ਤੇ ਸਾਰੇ ਜਿਹੜੇ ਪ੍ਰਬੰਧਕ ਉਹ ਮੈਨੂੰ ਬਹੁਤ ਵਧੀਆ ਮਿਲੇ, ਉਹਨਾਂ ਦਾ ਮੈਨੂੰ ਪਤਾ ਨਹੀਂ ਵੀ ਮੇਰੇ ਬਾਰੇ ਕੀ ਮਹਿਸੂਸ ਕਰਦੇ ਹੋਣਗੇ, ਪਰ ਮੈਨੂੰ ਬਹੁਤ ਵਧੀਆ ਮਿਲੇ, ਜਿਹਨੂੰ ਜਿੱਥੋਂ ਤੱਕ ਮੈਂ ਸਹਿਯੋਗ ਚਾਹਿਆ ਉਹਨਾਂ ਨੇ ਮੈਨੂੰ ਸਹਿਯੋਗ ਦਿੱਤਾ। ਬਿਲਕੁਲ, ਤੇ ਜਿਹੜੇ ਬਹੁਤੇ ਪ੍ਰਬੰਧਕ ਤਾਂ ਵੀਰ ਜੀ ਐਂ ਆ ਵੀ ਜਿਹੜੇ ਉਹ ਕਹਿੰਦੇ ਵੀ ਸਾਨੂੰ ਸਤਿ ਸ੍ਰੀ ਅਕਾਲ ਬੁਲਾਵੇ ਤੇ ਅਸੀਂ ਗ੍ਰੰਥੀ ਸਿੰਘ ਦੇ ਮਤਹਿਤ ਇੱਕ ਰੋਹਬ ਝਾੜ ਗਏ, ਤੇ ਜਿਹੜਾ ਗੁਰਬਾਣੀ ਬਾਰੇ ਆਪ ਨੂੰ ਪਤਾ ਨਹੀਂ ਹੁੰਦਾ, ਆਪ ਨੂੰ ਬਹੁਤਾ ਪਤਾ ਨਹੀਂ ਹੁੰਦਾ, ਤੇ ਉਹ ਗ੍ਰੰਥੀ ਸਿੰਘ ਤੇ ਕਹਿੰਦੇ ਨਹੀਂ ਜੀ ਤੁਸੀਂ ਐਂ ਕਰਨਾ ਸੀ, ਐਂ ਬੋਲਣਾ ਸੀ, ਤੜਕੇ ਹੁਕਮਨਾਮਾ ਤੁਸੀਂ ਕਿਹੜਾ ਲਿਆ, ਤੁਸੀਂ ਐਂ ਲੈਣਾ ਸੀ ਜੀ। ਤੇ ਉਹਦੇ ਵਿੱਚ ਵੀਰ ਜੀ ਜਿੱਥੇ ਜਿਹੜੇ ਕੁਛ ਕੁ ਪ੍ਰਬੰਧਕ ਹੈਗੇ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਨਹੀਂ ਭਾਈ, ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਜਿਹੜੀ ਗ੍ਰੰਥੀ ਸਿੰਘ ਦੀ ਸੇਵਾ ਬਣਦੀ ਹੈ ਤੇ ਨਾਲ ਨਾਲ ਉਹਨਾਂ ਦਾ ਜਿਹੜਾ ਸਤਿਕਾਰ ਬਣਦਾ ਉਹਨੂੰ ਸਤਿਕਾਰ ਦਿੱਤਾ ਜਾਵੇ। ਬਿਲਕੁਲ ਜੀ, ਹਾਂਜੀ, ਜਿੱਥੇ ਆਪਾਂ ਇਹ ਕਹਿ ਲਈਏ ਕਿ ਗ੍ਰੰਥੀ ਸਿੰਘਾਂ ਬਾਰੇ ਪਿੰਡ ਦੇ ਪ੍ਰਬੰਧਕਾਂ ਦੀ ਗੱਲ ਕੀਤੀ ਹੈ, ਹੈ ਨਾ, ਉੱਥੇ ਇੱਕ ਕੌਮੀ ਤੌਰ ਤੇ ਆਪਾਂ ਜੇ ਕੌਮੀਅਤ ਦੇ ਨਾਤੇ ਜਾਂ ਸਾਡੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਹੈ ਜਾਂ ਅਕਾਲ ਤਖਤ ਸਾਹਿਬ ਨੂੰ ਆਪਾਂ ਮੰਨਦੇ ਹਾਂ, ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਮੰਨਦੇ ਹਾਂ, ਜਿੱਥੇ ਗ੍ਰੰਥੀ ਸਿੰਘਾਂ ਦੀਆਂ ਜ਼ਿੰਮੇਵਾਰੀਆਂ ਪਿੰਡ ਦੇ ਪ੍ਰਬੰਧਕਾਂ ਨੇ ਸਾਂਭਣੀਆਂ, ਉੱਥੇ ਕੁਝ ਨਾ ਕੁਝ ਜ਼ਿੰਮੇਵਾਰੀਆਂ ਅਕਾਲ ਤਖਤ ਸਾਹਿਬ ਦੀਆਂ ਜਾਂ ਮੰਨ ਲਓ ਉੱਥੋਂ ਕੀ ਹੁੰਦਾ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸਿੰਘਾਂ ਲਈ ਕੁਝ ਫੈਸਲੇ ਵਧੀਆ ਹੋਣੇ ਚਾਹੀਦੇ ਹੈ, ਸ਼੍ਰੋਮਣੀ ਸੰਸਥਾ ਸ਼੍ਰੋਮਣੀ ਕਮੇਟੀ ਦੇ ਕੀ ਫੈਸਲੇ ਤੁਹਾਡੇ ਮੁਤਾਬਕ, ਤੁਹਾਨੂੰ ਕੀ ਲੱਗਦਾ ਕਿ ਅਕਾਲ ਤਖਤ ਸਾਹਿਬ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ ਮੰਨ ਲਓ ਗ੍ਰੰਥੀ ਸਿੰਘਾਂ ਦੇ ਲਈ ਕਿੱਦਾਂ ਦਾ ਪੱਖ ਹੋਣਾ ਚਾਹੀਦਾ? ਵੀਰ ਜੀ, ਸ਼੍ਰੋਮਣੀ ਕਮੇਟੀ ਦਾ ਕਰਕੇ ਹੀ ਮੈਂ ਥੋੜ੍ਹਾ ਜਿਹਾ ਇੱਥੇ ਮੈਂ ਟਾਈਮ ਲਊਂਗਾ। ਜਿਹੜੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਆ, ਹੈ ਨਾ ਜੀ,
ਉਹ ਜ਼ਿਆਦਾਤਰ ਗ੍ਰੰਥੀ ਸਿੰਘਾਂ ਨੂੰ ਅਨਗੋਰ ਕਰ ਦਿੰਦੇ ਆ ਵੀ ਚਲੋ। ਅਤੇ ਇਹ ਜਿਹੜੀ ਤੁਸੀਂ ਇਹ ਸਵਾਲ ਪੁੱਛਿਆ ਵੀ ਗ੍ਰੰਥੀ ਸਿੰਘਾਂ ਦੇ ਪ੍ਰਤੀ ਵੀ ਕੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜ਼ਿੰਮੇਵਾਰੀ ਉਹਨਾਂ ਦੀ ਇਹ ਬਣਦੀ ਸੀ ਵੀ ਜਿਹੜੇ ਗਰੀਬ ਗ੍ਰੰਥੀ ਸਿੰਘ ਹਨ ਜੀ ਉਹਨਾਂ ਦੀ ਕੋਈ ਨਾ ਕੋਈ ਵੀ ਸਹਾਇਤਾ ਕੀਤੀ ਜਾਵੇ, ਜਿਹੜੇ ਗ੍ਰੰਥੀ ਸਿੰਘਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਕਿਵੇਂ ਨਾ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਸਕੂਲਾਂ ਦੇ ਵਿੱਚ ਪੜ੍ਹਾਏ ਜਾਣ। ਹਾਂਜੀ ਉਹਨਾਂ ਦਾ ਅੱਜ ਦੇ ਪੱਖ ਵੀ ਚੰਗਾ ਹੋਣਾ। ਹਾਂਜੀ ਇਹ ਵੀ ਪੱਖ ਹੋਣਾ ਚਾਹੀਦਾ ਅੱਜ ਦੇ ਸਮੇਂ ਦੇ ਵਿੱਚ ਜੀ। ਮੈਂ ਬੇਨਤੀ ਕਰੂੰਗਾ ਵੀ ਸੱਚੇ ਪਾਤਸ਼ਾਹ ਮਹਾਰਾਜ ਇਹੋ ਜਿਹਾ ਦਿਨ ਨਾ ਲੈ ਕੇ ਆਵੇ। ਅੱਜ ਦੇ ਸਮੇਂ ਦੇ ਵਿੱਚ ਕਿਸੇ ਜਿਹੜੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਡਿਊਟੀਆਂ ਨਿਭਾ ਰਹੇ ਆ ਉਹਨਾਂ ਨੂੰ ਪੁੱਛਗੇ ਵੀ ਤੁਹਾਡਾ ਬੱਚਾ ਸੰਥਿਆ ਕਰ ਰਿਹਾ ਨਾ ਜੀ, ਅਸੀਂ ਤਾਂ ਬਾਹਰ ਭੇਜਾਂਗੇ, ਕੋਸ਼ਿਸ਼ ਕਰਾਂਗੇ ਬਾਹਰ ਭੇਜਾਂਗੇ, ਅਸੀਂ ਗ੍ਰੰਥੀ ਨਹੀਂ ਬਣਾਉਣਾ ਜੀ। ਅਤੇ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਮੈਂ ਘਾਟ ਮਹਿਸੂਸ ਕਰੂੰਗਾ ਵੀ ਉਹਨਾਂ ਦੀ ਘਾਟ ਆ ਇਹ ਅੱਡੋ ਅੱਡੀ ਗ੍ਰੰਥੀ ਸਿੰਘਾਂ ਦੇ ਨਾਲ ਰਾਬਤੇ ਕਾਇਮ ਕਰਕੇ ਉਹਨਾਂ ਦੀਆਂ ਜਿਹੜੀਆਂ ਮਾਇਕ ਜਿਹੜੀਆਂ ਲੋੜਾਂ ਉਹ ਪੂਰੀਆਂ ਕੀਤੀਆਂ ਜਾਣ ਹਨ ਜੀ। ਅਤੇ ਨਹੀਂ ਤਾਂ ਉੱਥੇ ਜਿਹੜਾ ਗੁਰੂ ਘਰ ਦੇ ਵਿੱਚ ਹੋਰ ਗੁਰੂ ਘਰ ਸਾਹਿਬਾਨਾਂ ਦੇ ਵਿੱਚ ਜਿਹੜੇ ਇਤਿਹਾਸ ਗੁਰੂ ਘਰ ਸਾਹਿਬਾਨ ਬਥੇਰੇ ਚੜ੍ਹਾਵੇ ਚੜ੍ਹਦੇ ਆ ਉੱਥੇ, ਅਤੇ ਉਹਨਾਂ ਦੇ ਵਿੱਚੋਂ ਗ੍ਰੰਥੀ ਸਿੰਘਾਂ ਨੂੰ ਜਿਹੜੇ ਸਹਾਇਤਾ ਜਿਹੜੀ ਮਾਇਕ ਸਹਾਇਤਾ ਦਿੱਤੀ ਜਾਵੇ ਅਤੇ ਗ੍ਰੰਥੀ ਸਿੰਘ ਆਪਣੇ ਜਿਹੜੇ ਬੱਚੇ ਆ ਉਹ ਵਧੀਆ ਕਿਸੇ ਚੰਗੇ ਸਕੂਲ ਦੇ ਵਿੱਚ ਪੜ੍ਹਾਉਣ ਅਤੇ ਨਾਲ ਗੁਰਮਤ ਦਾ ਗਿਆਨ ਦੇਣ। ਹਾਂਜੀ ਮੰਨ ਲਓ ਜਿੱਥੇ ਤੁਸੀਂ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਸਮਝੀ ਹੈ ਕਿ ਜਿਹੜੇ ਗਰੀਬ ਨੇ ਗ੍ਰੰਥੀ ਸਿੰਘ ਉਹਨਾਂ ਦੀ ਆਰਥਿਕ ਤੌਰ 'ਤੇ ਸਹਾਇਤਾ ਹੋਣੀ ਚਾਹੀਦੀ ਹੈ, ਅਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਾਂ ਤੁਹਾਡੇ ਮਨ ਦੇ ਵਿੱਚ ਕਿੱਦਾਂ ਦਾ ਵਲਵਲਾ ਹੈਗਾ ਕਿ ਗ੍ਰੰਥੀ ਸਿੰਘ ਇੱਦਾਂ ਦਾ ਹੋਵੇ, ਜਾਂ ਮੰਨ ਲਓ ਕੀ ਪੱਖ ਲੈ ਰਹੇ ਹੋ, ਕੁਛ ਹੋਰ ਆਪਣੇ ਵੱਲੋਂ ਤੁਸੀਂ ਕੁਛ ਸਾਡੇ ਸਰੋਤਿਆਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ? ਅਬੀਰ ਜੀ ਉਹ ਫਿਰ ਉਹੀ ਗੱਲ ਦੁਹਰਾਉਂਗਾ ਵੀ ਜਿਹੜੇ ਗ੍ਰੰਥੀ ਸਿੰਘ ਗੁਰੂ ਘਰਾਂ ਦੇ ਵਿੱਚ ਡਿਊਟੀਆਂ ਕਰਦੇ, ਇੱਕ ਵਧੀਆ ਪਿੰਡ ਨੂੰ ਇਕੱਤਰਤਾ ਦੇਣ, ਕਿਸੇ ਵੀ ਜਾਤ ਪਾਤ ਦਾ ਕੋਈ ਵਿਤਕਰਾ ਨਾ ਕੀਤਾ ਜਾਵੇ ਵੀ ਜੇ ਗ੍ਰੰਥੀ ਸਿੰਘ ਜੱਟ ਹੈ ਅਤੇ ਕਿਸੇ ਨੀਵੀਂ ਜਾਤ ਵਾਲੇ ਨੂੰ ਉਹੋ ਜਿਹੀ ਨਿਗਾਹ ਦੇ ਨਾਲ ਵੇਖਿਆ ਜਾਵੇ, ਜਾਂ ਗ੍ਰੰਥੀ ਸਿੰਘ ਨੀਵੀਂ ਜਾਤ ਵਾਲਾ ਅਤੇ ਜਿਹੜੇ ਪ੍ਰਬੰਧਕ ਹੈ ਅਤੇ ਪ੍ਰਬੰਧਕ ਉਹਨੂੰ ਉਹੋ ਜਿਹੇ ਨਾਲ ਉਹੋ ਜਿਹੀ ਨਿਗਾਹ ਦੇ ਨਾਲ ਵੇਖਣ। ਅਤੇ ਜਿਹੜੇ ਵੀਰ ਜੀ ਜਿਹੜਾ ਖੂਨ ਦਾ ਖੂਨ ਤਾਂ ਇੱਕੋ ਜਿਹਾ ਹੁੰਦਾ ਹੈ ਨਾ, ਗੁਰੂ ਸਾਹਿਬ ਨੇ ਜਾਤਾਂ ਪਾਤਾਂ ਨੂੰ ਖਤਮ ਕਰਕੇ ਇੱਕ ਕੀਤਾ ਨਾ। ਹਾਂਜੀ ਮੰਨ ਲਓ ਇੱਥੇ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਹਵਰਨਾ ਇੱਥੇ ਤਾਂ ਸਾਂਝਾ ਉਪਦੇਸ਼ ਹੈ, ਇੱਥੇ ਕੋਈ ਮੰਨ ਲਓ ਵੱਡਾ ਨੀ, ਕੋਈ ਛੋਟਾ ਨੀ, ਕੋਈ ਉੱਚਾ ਨੀ, ਕੋਈ ਨੀਵਾਂ ਨੀ, ਹਾਂਜੀ ਇੱਥੇ ਤਾਂ ਇੱਕ ਦੀ ਗੱਲ ਕੀਤੀ ਹੈ ਜੀ। ਅਤੇ ਇਹਦੇ ਬਾਰੇ ਜਿਹੜਾ ਹੈਗਾ ਗ੍ਰੰਥੀ ਸਿੰਘ ਦੀਆਂ ਵੀ ਫੁੱਲ ਜ਼ਿੰਮੇਵਾਰੀਆਂ ਬਣਦੀਆਂ ਵੀ ਮੈਂ ਬੱਚਿਆਂ ਨੂੰ ਪੜ੍ਹਾਵਾਂ, ਇੱਕ ਜਿਹੜੀ ਇੱਜ਼ਤ ਆ ਉਹ ਆਪਣੇ ਤੌਰ 'ਤੇ ਵੀ ਪੂਰੀ ਬਰਕਰਾਰ ਰੱਖੇ ਵੀ ਕਿਸੇ ਦੇ ਨਾਲ ਕੋਈ ਉਹੋ ਜਿਹਾ ਵਰਤਾਓ ਨਾ ਕੀਤਾ ਜਾਵੇ, ਹੈ ਨਾ, ਅਤੇ ਸੰਗਤ ਨੂੰ ਵੀ ਪੂਰਾ ਸਹਿਯੋਗ ਦੇਵੇ ਅਤੇ ਸੰਗਤ ਦਾ ਵੀ ਫਰਜ਼ ਬਣਦਾ ਗ੍ਰੰਥੀ ਸਿੰਘ ਨੂੰ ਪੂਰਾ ਸਹਿਯੋਗ। ਬਿਲਕੁਲ ਹਾਂਜੀ ਠੀਕ ਹੈ ਜੀ। ਇਹ ਤਾਂ ਆਪਾਂ ਗ੍ਰੰਥੀ ਸਿੰਘ ਦੇ ਬਾਰੇ ਜਾਂ ਗ੍ਰੰਥੀ ਸਿੰਘ ਦੀਆਂ ਜ਼ਿੰਮੇਵਾਰੀਆਂ, ਪ੍ਰਬੰਧਕਾਂ ਦੀਆਂ ਜ਼ਿੰਮੇਵਾਰੀਆਂ 'ਤੇ ਆਪਾਂ ਗੱਲਬਾਤ ਕੀਤੀ ਹੈ। ਅਤੇ ਇੱਕ ਵੀਰ ਜੀ ਮੇਰੇ ਨਾਲ ਪਰਸਨਲ ਤੌਰ 'ਤੇ ਗੱਲ ਕਰਦੇ ਸੀ, ਸਾਡਾ ਮਨ ਹੈ ਕਿ ਸਰੋਤਿਆਂ ਨਾਲ ਵੀ ਉਸ ਵਿਸ਼ੇ ਦੀ ਸਾਂਝ ਪਾਈ ਜਾਵੇ, ਤਾਂ ਜੋ ਕਿ ਪਿਛਲੇ ਦਿਨੀ ਮੰਨ ਲਓ ਆਪਾਂ ਦੇਖਦੇ ਹਾਂ ਗੁਰਦਾਸ ਮਾਨ ਵੱਲੋਂ ਜਾਂ ਇੱਕ ਕੁਲਦੀਪ ਸਿੰਘ ਨਾਮ ਦਾ ਗਾਇਕ ਸੀ ਉਹਦੇ ਵੱਲੋਂ ਦਰਬਾਰ ਸਾਹਿਬ ਦੇ ਮੰਨ ਲਓ ਨਾਂ 'ਤੇ ਗੱਲਬਾਤ ਕੀਤੀ ਗਈ, ਦਰਬਾਰ ਸਾਹਿਬ ਦੇ ਵਿੱਚ ਜਾ ਕੇ ਕਿ ਅਸੀਂ ਇਹ ਅਖਾੜਾ ਲਾ ਸਕਦੇ ਹਾਂ, ਜਾਂ ਪਿਛਲੇ ਦਿਨੀ ਗੁਰਦਾਸ ਮਾਨ ਵੱਲੋਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਮੁਰਾਦ ਸ਼ਾਹ ਦੇ ਨਾਲ ਤੁਲਨਾ ਕੀਤੀ ਗਈ, ਇੱਕੋ ਅੰਸ਼ ਵੰਸ਼ ਦੇ ਨੇ, ਉਹਦੇ ਬਾਬਤ ਵੀ ਭਾਈ ਸਾਹਿਬ ਕੁਛ ਦੱਸਣਾ ਚਾਹੁੰਦੇ ਨੇ ਸਰੋਤਿਆਂ ਨੂੰ, ਮੈਂ ਬੇਨਤੀ ਕਰਾਂਗਾ ਉਹਨਾਂ ਦੇ ਮਨ ਵਿੱਚ ਕੁਝ ਵਲਵਲਾ ਹੈ ਉਹ ਆਪਣਾ ਵਲਵਲਾ ਸੰਗਤਾਂ ਦੇ ਨਾਲ ਸਾਂਝਾ ਕਰ ਲੈਣ। ਜੀ ਅਸੀਂ ਨਿੱਕੇ ਨਿੱਕੇ ਹੁੰਦੇ ਸੀ, 1995-96 ਦੀ ਗੱਲ ਹੈ, ਮੇਰੇ ਇੱਕ ਘਟਨਾ ਯਾਦ ਆ ਗਈ ਤੁਹਾਡੇ ਗੱਲ ਕਰਦੇ ਕਰਦੇ। ਅਸੀਂ ਨਾ ਘਰ ਦੇ ਵਿੱਚ ਕੰਮ ਕਰ ਰਹੇ ਸੀ, ਚਾਚੇ ਤਾਇਆਂ ਦੇ ਪੁੱਤ ਸੀਗੇ ਹੋਰ ਅਸੀਂ ਕਾਫੀ ਜਾਣੇ ਜੀ, ਉਹ ਅਸੀਂ ਕੰਮ ਕਰ ਰਹੇ ਸੀਗੇ ਅਤੇ ਇੱਕ ਬਕਸਾ ਅਸੀਂ ਕੱਢਿਆ, ਸਪੀਕਰ ਕੱਢਿਆ ਰੀਲਾਂ ਵਾਲੇ ਡਿੱਟ ਹੁੰਦੇ ਸੀ, ਅਤੇ ਉਦੋਂ ਇਹਦਾ ਗੁਰਦਾਸ ਮਾਨ ਦਾ ਜਿਹੜਾ ਉਹ ਗਾਣਾ ਸੀਗਾ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ, ਅਤੇ ਉਹ ਆਇਆ ਸੀਗਾ, ਬੜਾ ਮਸ਼ਹੂਰ ਕੀਤਾ ਸੀ ਲੋਕਾਂ ਨੇ ਜੀ। ਅਤੇ ਅਸੀਂ ਉਹ ਜਦੋਂ ਉਹ ਗਾਣਾ ਸੁਣ ਰਹੇ ਸੀਗੇ ਅਤੇ ਸਿਆਲ ਦੇ ਮਹੀਨੇ ਦੀ ਕੋਈ ਸੰਗਰਾਂਦ ਸੀਗੀ ਅਤੇ ਸਾਡੇ ਨਾਲ ਹੀ ਇੱਕ ਗੁਰੂ ਘਰ ਹੈ ਡੇਰਾ, ਉਹ ਡੇਰੇ ਦੇ ਵਿੱਚ ਗ੍ਰੰਥੀ ਸਿੰਘ ਨੇ ਕੈਸਟ ਲਾਈ, ਉਹ ਕੈਸਟ ਦੇ ਵਿੱਚੋਂ ਸਪੀਕਰ ਦੇ ਵਿੱਚੋਂ ਇੱਕੋ ਦਾਂ ਜਦੋਂ ਆਵਾਜ਼ ਆਈ, ਕਦੋਂ ਚੜ੍ਹੇਗਾ ਪੰਜਾਬ ਦਿਆ ਸੂਰਜਾ ਦੁਨੀਆਂ 'ਤੇ ਫੇਰ ਮੁੜ ਕੇ ਜੀ। ਅਤੇ ਉਹ ਸਾਡੇ ਜਿਹੜੇ ਬਜ਼ੁਰਗ ਸੀ ਬਾਪੂ ਜੀ ਉਹਨਾਂ ਨੇ ਉੱਠ ਕੇ ਇੱਕਦਮ ਉਹ ਡਿੱਕ ਜਿਹੜਾ ਘਰ ਦੇ ਵਿੱਚ ਲੱਗਿਆ ਸੀਗਾ ਜਿਹੜਾ ਗਾਣਾ ਗਾ ਰਿਹਾ ਸੀ ਉਹ ਜਵਾਂ ਬਿਲਕੁਲ ਬੰਦ ਕਰਤਾ ਜੀ। ਅਤੇ
ਨਾਲੇ ਕਹਿ ਦਿੱਤਾ ਜਿਹੜੀ ਸੁਣਨ ਵਾਲੀ ਚੀਜ਼ ਆ ਉਹ ਸੁਣੋ ਜੀ। ਮੇਰੇ ਉਹਦੇ ਦੇ ਗੱਲ ਦਿਮਾਗ ਦੇ ਵਿੱਚ ਆਈ, ਮੈਂ ਕਿਹਾ ਵੀ ਇੱਕ ਬਹੁਤ ਵੱਡਾ ਜਿਹੜਾ ਇੱਕ ਉਹ ਜਵਾਬ ਸੀਗਾ ਵੀ ਨਹੀਂ, ਪੰਜਾਬ ਦੇ ਜਿਹੜੇ ਸੂਰਮੇ ਆ ਉਹਨਾਂ ਦਾ ਪੰਜਾਬ ਉਹਨਾਂ ਦੇ ਪੰਜਾਬ ਦੇ ਸੂਰਮਿਆਂ ਦਾ ਇਹ ਹਰਜਣੀ ਵੀ ਦਾਰੂ ਪੀਣੀ, ਮੰਜਾ 'ਤੇ ਬਹਿ ਕੇ ਗੰਢੇ ਭੰਨਣੇ, ਇਹ ਇਹ ਉਹਨਾਂ ਦਾ ਸੱਭਿਆਚਾਰ ਨਹੀਂ ਸੀ। ਉਹਨਾਂ ਦਾ ਸੱਭਿਆਚਾਰ ਤਾਂ ਕੁਛ ਹੋਰ ਸੀ। ਬਿਲਕੁਲ ਹਾਂਜੀ, ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਹੈ ਨਾ, ਗੁਰਬਾਣੀ ਦੇ ਉੱਤੇ ਅਮਲ ਕਰਨਾ, ਇਹ ਇਹ ਉਹਨਾਂ ਦਾ ਜਿਹੜਾ ਸੱਭਿਆਚਾਰ ਸੀ। ਜਿਵੇਂ ਸਾ ਮਤ ਦੇਹ ਦਿਆਲ ਪ੍ਰਭ ਜੋ ਤੁਮੇ ਅਰਾਧਾਂ, ਨਾਨਕ ਮੰਗੇ ਦਾਨ ਪ੍ਰਭ ਰੀਨ ਭਗ ਸਾਧਾਂ, ਇਹ ਸਾਡਾ ਸੱਭਿਆਚਾਰ ਸੀ। ਗੁਰੂ ਤੋਂ ਸੋਹਣੀ ਮਤ ਲੈਣੀ, ਗੁਰੂ ਤੋਂ ਗੁਰੂ ਦੀ ਮਤ ਦੇ ਅਨੁਸਾਰ ਤੁਰਨਾ। ਹਾਂਜੀ, ਅਤੇ ਦੂਸਰੀ ਬੇਨਤੀ ਹੈ ਕਿ ਗੁਰਦਾਸ ਮਾਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜੋ ਉਹਨੇ ਬੋਲਿਆ ਕਿ ਗੁਰੂ ਅਮਰਦਾਸ ਜੀ ਦੀ ਤੁਲਨਾ ਜਿਹੜੀ ਆਪਣੇ ਮੁਰਾਦ ਸ਼ਾਹ ਦੇ ਨਾਲ ਕੀਤੀ ਉਹਦੇ ਬਾਰੇ ਕੀ? ਗੁਰੂ ਅਮਰਦਾਸ ਮਹਾਰਾਜ ਤੋਂ ਪੁੱਛ ਲਈਏ ਵੀਰ ਜੀ ਆਪਾਂ ਵੀ ਪਾਤਸ਼ਾਹ ਜੀ ਤੁਹਾਡਾ ਜਿਹੜਾ ਰਿਸ਼ਤੇਦਾਰ ਆ ਕੌਣ ਹੈ ਜੀ, ਤੁਹਾਡਾ ਸਾਕ ਸੰਬੰਧੀ ਉਹ ਕੌਣ ਹੈ ਜੀ? ਮਹਾਰਾਜ ਕਹਿੰਦੇ ਸੋ ਸਿੱਖ ਸਖਾ ਬੰਧ ਪਏ ਹੈ ਭਾਈ ਜੇ ਗੁਰ ਕੇ ਭਾਣੀ ਵਿਚਾਰ, ਹੈ ਨਾ ਜੀ। ਉਹ ਕਹਿੰਦਾ ਮੇਰਾ ਜਿਹੜਾ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਮੇਰਾ ਰਿਸ਼ਤੇਦਾਰ ਹੈ ਉਹ ਜਿਹੜਾ ਗੁਰੂ ਦੇ ਅਨੁਸਾਰ ਤੁਰਦਾ ਉਹ ਰਿਸ਼ਤੇਦਾਰ ਹੈ, ਮੇਰਾ ਸਾਕ ਸੰਬੰਧੀ ਉਹ ਹੈ। ਅਤੇ ਇੱਕ ਮੈਂ ਇਹ ਥੋੜ੍ਹੀ ਜਿਹੀ ਵੀ ਕਰੂੰਗਾ ਵੀ ਜਿਹੜੇ ਮੁਰਾਦ ਸ਼ਾਹ ਦੇ ਨਾਲ ਇਹਨੇ ਤੁਲਨਾ ਕੀਤੀ ਹੈ ਗੁਰਦਾਸ ਮਾਨ ਨੇ, ਅਤੇ ਤੁਲਨਾ ਨਹੀਂ ਕੀਤੀ, ਇੱਕ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਦੇ ਪੁੰਜ ਸਨ ਅਤੇ ਉਹਨਾਂ ਦੇ ਕਿਰਦਾਰ 'ਤੇ ਉਂਗਲ ਕੀਤੀ ਹੈ ਵੀ ਸ਼ਾਇਦ ਉਹ ਵੀ ਉਹੋ ਜਿਹੇ ਹੋਣ, ਹੈ ਨਾ। ਅਤੇ ਪਰ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਗੁਰਬਾਣੀ ਆ, ਗੁਰਬਾਣੀ ਦੇ ਵਿੱਚ ਉਹਨਾਂ ਨੇ ਬਹੁਤ ਕੁਛ ਲਿਖਿਆ ਗਿਆ, ਹੈ ਨਾ ਜੀ। ਅਤੇ ਆਪਾਂ ਮੈਂ ਤਾਂ ਇਹ ਨਿਗਾਹ ਦੇ ਨਾਲ ਵੇਖਦਾ ਵੀ ਸੱਚੇ ਪਾਤਸ਼ਾਹ ਮਹਾਰਾਜ ਇੱਕ ਸੇਵਾ ਦੇ ਪੁੰਜ ਸਨ ਅਤੇ ਗਾਂਹ ਅੱਗੇ ਵੀ ਸੇਵਾ ਦੀ ਹੀ ਮੱਤ ਦੇ ਕੇ ਗਏ ਆ। ਅਤੇ ਜਿਹੜਾ ਗੁਰਦਾਸ ਮਾਨ ਦਾ ਜਿਹੜਾ ਮੁਰਾਦ ਸ਼ਾਹ ਜੀ, ਮੁਰਾਦ ਸ਼ਾਹ ਤਾਂ ਵੀਰ ਜੀ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਹੱਥਾਂ ਦੇ ਵਿੱਚ ਜਿਹੜੇ ਕੜੇ ਲਵਾ ਕੇ ਅਤੇ ਗਜਰੇ ਵੀ ਪਵਾਏ ਜੀ, ਲਾਲ ਧਾਗਿਆਂ ਦੇ ਨਾਲ ਬੰਨ ਕੇ ਵਾਸ਼ਲਾਂ, ਪਿੱਤਲ ਦੀਆਂ ਵਾਸ਼ਲਾਂ, ਉਹ ਵੀ ਗਲਾਂ ਦੇ ਵਿੱਚ ਭਾਵੇਂ ਉਹ ਲੋਕ ਟਾਖਣ, ਮੈਂ ਤਾਂ ਵਾਸ਼ਲ ਕਹੂੰਗਾ ਵੀ ਉਹ ਵਾਸ਼ਲਾਂ ਵੀ ਪਵਾਈਆਂ। ਅਤੇ ਸਾਡਾ ਸੱਭਿਆਚਾਰ ਇਹ ਨਹੀਂ ਸੀ, ਜਿਵੇਂ ਉਹਨੂੰ ਕਹਿੰਦੇ ਆ ਸੱਭਿਆਚਾਰ ਦਾ ਮਾਣ ਹੈ ਜੀ, ਉਹ ਸੱਭਿਆਚਾਰ ਦਾ ਮਾਣ ਹੈ, ਪਰ ਜਿਹੜੇ ਉਹ ਕਹਿੰਦੇ ਆ ਅਤੇ ਪਰ ਮੈਂ ਉਹਨਾਂ ਨੂੰ ਇਹ ਕਹੂੰਗਾ ਵੀ ਸੱਭਿਆਚਾਰ ਦਾ ਮਾਣ ਉਹ ਨਹੀਂ, ਸੱਭਿਆਚਾਰ ਦਾ ਮਾਣ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਹੈ, ਜਿਹੜਾ ਮਰਜ਼ੀ ਸੱਭਿਆਚਾਰ ਦੀ ਜਿਹੜੀ ਮਰਜ਼ੀ ਗੱਲ ਪੁੱਛ ਲਓ ਉਹਨਾਂ ਤੋਂ, ਉਹ ਹਰ ਇੱਕ ਗੱਲ ਦਾ ਜਵਾਬ ਦੇਣਗੇ। ਉਹ ਜੀ ਆਪਾਂ ਨੂੰ ਗੁਰਬਾਣੀ ਦੇ ਅਨੁਸਾਰ ਜਿਹੜਾ ਜੀਵਨ ਉਹ ਜਿਉਣਾ ਚਾਹੀਦਾ, ਬੜਾ ਕੁਛ ਗੁਰਬਾਣੀ ਆਪਾਂ ਨੂੰ ਸਿਖਾਉਂਦੀ ਹੈ, ਲੜਨਾ ਵੀ ਸਿਖਾਉਂਦੀ ਹੈ, ਜ਼ੁਲਮ ਦੇ ਖਿਲਾਫ ਖੜਨਾ ਵੀ ਸਿਖਾਉਂਦੀ ਹੈ ਆਪਾਂ ਨੂੰ, ਹੈ ਨਾ ਜੀ। ਹਾਂਜੀ, ਜਿੱਥੇ ਕਿ ਆਪਾਂ ਗੁਰਦਾਸ ਮਾਨ ਬਾਰੇ ਗੱਲ ਕੀਤੀ ਹੈ ਉੱਥੇ ਕੌਮੀ ਤੌਰ 'ਤੇ ਕੀ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਵਾਰ ਵਾਰ ਮੰਨ ਲਓ ਹਰ ਇੱਕ ਬੰਦਾ ਜਿਹੜਾ ਵੀ ਆਉਂਦਾ ਕਦੇ ਸਾਡੇ ਗੁਰੂ ਸਾਹਿਬਾਨ 'ਤੇ ਚੈਲੰਜ ਕਰਦਾ, ਕਦੇ ਮੰਨ ਲਓ ਆ ਕੇ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਅਖਾੜਾ ਵੀ ਲਾ ਸਕਦੇ ਹਾਂ, ਕੁਲਦੀਪ ਸਿੰਘ ਵਰਗਾ ਜਾ ਕੇ ਕਹਿੰਦਾ ਦਰਬਾਰ ਸਾਹਿਬ 'ਤੇ, ਕਿਉਂਕਿ ਇਹ ਵਾਰ ਵਾਰ ਸਾਡੀ ਕੌਮ ਦੇ ਵਿੱਚ ਇੱਕ ਚੁਣੌਤੀਆਂ ਮੰਨ ਲਓ ਇੱਕ ਚੁਣੌਤੀ ਦਿੱਤੀ ਜਾਂਦੀ ਹੈ, ਵਾਰ ਵਾਰ ਛੇੜਿਆ ਜਾਂਦਾ ਹੈ, ਵਾਰ ਵਾਰ ਜਿੱਦਾਂ ਨਹੀਂ ਆਪਾਂ ਕਹਿੰਦੇ ਹਾਂ ਹਿਲਾ ਕੇ ਦੇਖਿਆ ਜਾਂਦਾ, ਸੁੱਤੇ ਤਾਂ ਨਹੀਂ ਪਏ ਜਾਗਦੇ, ਮੰਨ ਲਓ ਜਾਗਦੇ ਆ ਕਿ ਸੁੱਤੇ ਪਏ, ਵਾਰ ਵਾਰ ਸਾਡੇ 'ਤੇ ਹਮਲੇ, ਕੌਮ 'ਤੇ ਹਮਲੇ, ਸਿੱਖ ਕੌਮ 'ਤੇ ਹਮਲੇ ਹੋ ਰਹੇ ਨੇ, ਇਹਦੇ ਬਾਬਤ ਮੰਨ ਲਓ ਕੀ ਹੋਣਾ ਚਾਹੀਦਾ ਇੱਦਾਂ ਦਾ ਕਾਰਜ ਕਿ ਜਿਹੜੇ ਇੱਦਾਂ ਦਾ ਕੁਝ ਕਰਨ ਵਾਲੇ ਆ ਕਿ ਇਹ ਕੰਟਰੋਲ 'ਚ ਰਹਿਣ, ਇੱਦਾਂ ਦੀਆਂ ਸ਼ਰਾਰਤਾਂ, ਇੱਦਾਂ ਦੇ ਅਨਸਰ ਇਹ ਨਾ ਕਰਨ ਜੋ ਕਿ ਜੋ ਸਾਡਾ ਉਪਦੇਸ਼ ਹੈ, ਜੋ ਸਾਡਾ ਗਿਆਨ ਹੈ, ਜੋ ਗੁਰੂ ਸਾਹਿਬ ਦਾ ਮੰਨ ਲਓ ਮਾਰਗ ਹੈ ਉਹ ਸਦਾ ਬਹਾਲ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਵੀਰ ਜੀ, ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਮੈਂ ਇਹ ਬੇਨਤੀ ਕਰੂੰਗਾ ਵੀ ਜਿਵੇਂ ਪਿਛਲੇ ਦਿਨੀ ਇਹਨੇ ਇੱਕ ਬਾਹਰਲੇ ਵਿਦੇਸ਼ ਦੇ ਵਿੱਚ ਜਾ ਕੇ ਉੱਥੇ ਕਿਸੇ ਸਿੰਘ ਨੇ ਦੇ ਸਵਾਲ ਪੁੱਛਣ 'ਤੇ ਅਤੇ ਉਹਨੂੰ ਗਲਤ ਭੱਦੀ ਸ਼ਬਦਾਵਲੀ ਬੋਲੀ, ਹੈ ਨਾ ਜੀ, ਇੱਕ ਉਹ ਸਾਬਤ ਸੂਰਤ ਵਾਲਾ ਸਿੰਘ ਉਹਨੇ ਇਹ ਗੱਲ ਪੁੱਛੀ ਸੀ ਅਤੇ ਉਹਨੂੰ ਭੱਦੀ ਸ਼ਬਦਾਵਲੀ ਬੋਲੀ, ਜਦੋਂ ਇੱਥੇ ਆਇਆ ਸੀ ਉਦੋਂ ਹੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਉਹਨੂੰ ਤਲਬ ਕਰਦੇ, ਉਹਦੀ ਲਾਉਂਦੇ ਤਨਖਾਹ ਜੀ, ਅਤੇ ਫਿਰ ਇਹਦਾ ਹੀਆ ਨਹੀਂ ਸੀ ਪੈਂਦਾ ਜਿਵੇਂ ਅੱਜ ਇਹਨੇ ਗੱਲ ਕੀਤੀ ਤੁਲਨਾ ਗੁਰੂ ਰਾਮਦਾਸ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦੇ ਨਾਲ ਉਹਦੀ ਲਾਡੀ ਸ਼ਾਹ ਜਾਂ ਅਮਰਾਜ ਸ਼ਾਹ ਦੀ ਕਰ ਦਿੱਤੀ, ਹੈ ਨਾ, ਅੱਜ ਇਹਦਾ ਹੀਆ ਨਹੀਂ ਸੀ ਪੈਂਦਾ। ਇਹਨੂੰ ਵੇਖ ਕੇ ਜਿਵੇਂ ਕੁਲਦੀਪ ਰੰਧਾਵਾ ਬੋਲਿਆ ਉੱਥੇ, ਕਹਿੰਦਾ ਮੈਂ ਹਰਿਮੰਦਰ ਸਾਹਿਬ ਵੀ ਇਹ ਭੇਟਾ ਗਾ ਸਕਦਾ, ਅਖਾੜਾ ਲਾ ਸਕਦਾ ਜੀ, ਅਤੇ
ਉਹਦੇ ਪ੍ਰਤੀ ਹਜੇ ਤੱਕ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕੋਈ ਬਿਆਨ ਨਹੀਂ ਆਇਆ ਜੀ ਵੀ ਤੂੰ ਕਿਵੇਂ ਖਾੜਾ ਲਾ ਸਕਦਾ, ਤੂੰ ਕਿਵੇਂ ਚੈਲੰਜ ਕਰ ਸਕਦਾ। ਜੇ ਇਹਨਾਂ ਦੀ ਇੱਕ ਘਾਟ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦੀ, ਜੇ ਇੱਕ ਤਰਫਾ ਇਹ ਫੈਸਲਾ ਕਰਦੇ ਆ ਨਾ ਜੀ, ਤੇ ਤਾਂ ਹੀ ਇਹਨੂੰ ਇਹਨਾਂ ਨੂੰ ਖੜ ਕੇ ਉੱਥੇ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਕਿਹਾ ਜਾਂਦਾ ਵੀ ਮੈਂ ਤਾਂ ਤੈਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਨਹੀਂ ਮੰਨਦਾ ਜੀ। ਜੇ ਉਹੀ ਜੁਰਤ ਦੇ ਨਾਲ ਫੈਸਲੇ ਕੀਤੇ ਹੁੰਦੇ ਤੇ ਅੱਜ ਕਿਸੇ ਦਾ ਇੱਕ ਪਤਿਤ ਬੰਦੇ ਦਾ ਹੀਆ ਨਾ ਪੈਂਦਾ ਵੀ ਇਹ ਕਹਿਣ ਦਾ ਹੀਆ ਨਾ ਪੈਂਦਾ ਵੀ ਮੈਂ ਤੈਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਨਹੀਂ ਮੰਨਦਾ। ਹਾਂਜੀ, ਇਹ ਥੋੜ੍ਹੀ ਜਿਹੀ ਇਹਨਾਂ ਦੇ ਵਿੱਚ ਘਾਟ ਹੈ। ਜਿਵੇਂ ਪੜ੍ਹੇ ਲਿਖੇ ਸੀ, ਜਿਵੇਂ ਇਹਨਾਂ ਦੀ PhD ਕੀਤੀ ਸੀ ਤੇ ਉਦੋਂ ਜਦੋਂ ਇਹ ਹਰਪ੍ਰੀਤ ਸਿੰਘ ਜਥੇਦਾਰ ਬਣੇ ਸੀ ਤੇ ਕੌਮ ਨੂੰ ਬੜਾ ਮਾਣ ਸੀ ਵੀ ਇੱਕ ਪੜ੍ਹਿਆ ਲਿਖਿਆ ਜਥੇਦਾਰ ਸਾਡੀ ਕੌਮ ਦੇ ਵਿੱਚ, ਸਾਡੇ ਸਰਮੋਰ ਸੰਸਥਾ ਦੇ ਉੱਤੇ ਇੱਕ ਜ਼ਿੰਮੇਵਾਰੀ ਉਹਨਾਂ ਨੂੰ ਮਿਲ ਗਈ ਤੇ ਉਹਦੇ ਵਿੱਚ ਘਾਟਾਂ ਹੀ ਮਹਿਸੂਸ ਹੋਈਆਂ ਵੀਰ ਜੀ। ਜਦੋਂ ਦੇ ਜਥੇਦਾਰ ਬਣੇ ਆ ਉਦੋਂ ਦੀ ਕੋਈ ਵੀ ਕੋਈ ਚੰਗਾ ਬਿਆਨ ਨਹੀਂ, ਕੋਈ ਚੰਗਾ ਕੰਮ ਨਹੀਂ ਕੀਤਾ। ਸੋ ਮੈਂ ਇਹ ਥੋੜ੍ਹੀ ਜਿਹੀ ਉਹਨਾਂ ਦੇ ਵਿੱਚ ਘਾਟ ਮਹਿਸੂਸ ਕਰਦਾ ਵੀ ਘਾਟ ਆ ਉਹਨਾਂ ਦੇ ਵਿੱਚ ਜੀ। ਇਹ ਜ਼ਿੰਮੇਵਾਰੀ ਉਹਨਾਂ ਨੂੰ ਚਾਹੀਦੀ ਹੈ ਕਿ ਜ਼ਿੰਮੇਵਾਰੀ ਦੇ ਨਾਲ ਜੋ ਕਿ ਮੰਨ ਲਓ ਇੱਕ ਪਾਸੜ ਫੈਸਲੇ ਨਾ ਹੋਣ, ਨਿਰਪੱਖ ਫੈਸਲੇ ਹੋਣ, ਜਿਹੜੇ ਫੈਸਲੇ ਕਿਸੇ ਟਾਈਮ ਤੇ ਸਾਡੇ ਕੌਮ ਦੇ ਜਥੇਦਾਰ ਕਰਦੇ ਹੁੰਦੇ ਸੀ, ਨਿਰਪੱਖ ਫੈਸਲੇ ਹੋਣੇ ਚਾਹੀਦੇ ਆ। ਇੱਕ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਆਪਣੀ ਕੌਮ ਨੂੰ ਮੰਨ ਲਓ ਅੱਗੇ ਲੈ ਕੇ ਚੱਲੀਏ, ਆਪਣੀ ਕੌਮ ਦੇ ਲਈ ਕੁਛ ਚੰਗਾ ਕਰੀਏ। ਇਹ ਜ਼ਿੰਮੇਵਾਰੀਆਂ, ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਅਕਾਲ ਤਖ਼ਤ ਸਾਹਿਬ ਤੇ ਸਰਮੌਰ ਸੰਸਥਾ ਦੀਆਂ ਬਣਦੀਆਂ ਨੇ। ਭਾਈ ਸਾਹਿਬ ਵੱਲੋਂ ਬੇਨਤੀ ਹੈ ਕਿ ਇਸ ਚੀਜ਼ ਨੂੰ ਲੈ ਕੇ, ਤਾਂ ਕਿ ਨਿਤ ਦਿਹਾੜੇ ਕੋਈ ਨਵਾਂ ਬੰਦਾ ਉੱਠਦਾ ਹੈ, ਉੱਠ ਕੇ ਚੈਲੰਜ ਕਰਦਾ, ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕਰਦਾ, ਦਰਬਾਰ ਸਾਹਿਬ ਨੂੰ ਚੈਲੰਜ ਕਰਦਾ, ਜਾਂ ਕੌਮ ਨੂੰ ਚੈਲੰਜ ਕਰ ਜਾਂਦਾ, ਗੁਰੂ ਸਾਹਿਬਾਨਾਂ ਨੂੰ ਚੈਲੰਜ ਕਰਦਾ, ਇਹਨਾਂ ਚੀਜ਼ਾਂ ਤੇ, ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ, ਅਕਾਲ ਤਖ਼ਤ ਸਾਹਿਬ ਇਹਨਾਂ ਤੇ ਅਹਿਮ ਫੈਸਲੇ ਲੈ ਕੇ ਇਹਨਾਂ ਨੂੰ ਕੰਟਰੋਲ ਵਿੱਚ ਕਰੇ। ਇਹ ਜ਼ਿੰਮੇਵਾਰੀਆਂ ਨੇ। ਇਹ ਭਾਈ ਸਾਹਿਬ ਜਸਵਿੰਦਰ ਸਿੰਘ ਜੀ ਪਿੰਡ ਭਾਗਥਲਾ ਤੋਂ, ਜਿਨ੍ਹਾਂ ਦੇ ਨਾਲ ਅੱਜ ਆਪਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਹੈ, ਕਾਫੀ ਵਿਸ਼ਿਆਂ ਤੇ ਗੱਲਬਾਤ ਹੋਈ ਹੈ। ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਾਰੇ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਫੇਸਬੁੱਕ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਉਹ ਸਬਸਕ੍ਰਾਈਬ ਯੂਟਿਊਬ ਤੇ ਸਬਸਕ੍ਰਾਈਬ ਕਰ ਲਵੋ, ਫੇਸਬੁੱਕ ਤੇ ਫੋਲੋ ਕਰ ਲਓ, ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਵੀਡੀਓ ਨੇ ਤੁਹਾਡੇ ਤੱਕ ਪਹੁੰਚ ਸਕਣ। ਇਸੇ ਤਰ੍ਹਾਂ ਅੱਗੇ ਤੋਂ ਵੀ ਅਸੀਂ ਵੱਖ ਵੱਖ ਬੁਲਾਰਿਆਂ ਦੇ ਨਾਲ, ਵੱਖ ਵੱਖ ਵਿਦਵਾਨਾਂ ਦੇ ਨਾਲ, ਵੱਖ ਵੱਖ ਪ੍ਰਚਾਰਕਾਂ ਦੇ ਨਾਲ ਤੁਹਾਡੀ ਸਾਂਝ ਪਾਉਂਦੇ ਰਵਾਂਗੇ ਜੀ। ਬੁਲਾਓ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।